ਭਾਈ ਜੀ ਕਲਾਸਿਕ ਮਾਡਲ ਬੁਲਟ ਲੈ ਕੇ ਆਇਆ ਆਪਣੇ ਕੋਲ। ਜਦੋਂ ਸਟਾਰਟ ਹੁੰਦਾ ਨਾ ਇੰਜਨ ਦਾ ਕਾਫੀ ਆਵਾਜ਼ ਕਰ ਰਿਹਾ ਤੇ ਵੀਰ ਉਹਨਾਂ ਨੇ ਕਿਸੇ ਪਾਸੇ ਚੈੱਕ ਕਰਵਾਇਆ ਸੀਗਾ ਤੇ ਉਹ ਕਹਿੰਦੇ ਇਹਦਾ ਇੰਜਨ ਪੱਟਣਾ ਪੈਣਾ ਕਿ ਇਹਦੇ ਕ੍ਰੈਂਕ ਵਾਲੇ ਬੈਰਿੰਗ ਬੋਲ ਕੇ। ਲਓ ਤੁਹਾਨੂੰ ਸਟਾਰਟ ਕਰਕੇ ਕਰਾਉਨੇ ਆ ਚੈੱਕ। ਕਰਿਓ ਚੈੱਕ, ਕਰੋ ਚੈੱਕ। ਦੇਖ ਲਿਆ ਜੀ। ਲਓ ਜੀ, ਇਹ ਨਾ ਤਾਂ ਕ੍ਰੈਂਕ ਵਾਲੇ ਬੈਰਿੰਗਾਂ ਦੀ ਆਵਾਜ਼ ਹੈ ਤੇ ਨਾ ਕ੍ਰੈਂਕ ਦੀ ਆਵਾਜ਼ ਹੈ। ਤੁਹਾਨੂੰ ਖੋਲ ਕੇ ਚੈੱਕ ਕਰਵਾਉਨੇ ਆ ਕਾਹਦੀ ਆਵਾਜ਼ ਹੈ, ਕੀ ਪ੍ਰੋਬਲਮ ਹੈ ਇਹਦੇ। ਲਓ ਜੀ, ਚੈੱਕ ਕਰ ਸਕਦੇ ਹੋ। ਕਲੱਚ ਟਾਪਾ ਖੋਲ ਕੇ ਜੀ ਆਪਾਂ ਸਾਰੀਆਂ ਗਰਾਰੀਆਂ ਚੈੱਕ ਕਰ ਲਈਆਂ ਨੇ ਸੈਲਫ ਵਾਲੀਆਂ, ਇਹ ਵੀ ਸਹੀ ਨੇ, ਕੋਈ ਫਾਲਟ ਨਹੀਂ ਹੈ ਇਹਦੇ 'ਚ। ਤੇ 92 ਵੀ ਇਹਦਾ ਸਹੀ ਹੈ ਤੇ ਕਲੱਚ ਵੀ ਚੈੱਕ ਕਰ ਲਿਆ, ਇਹਦਾ ਬੈਰਿੰਗ ਵੀ ਸਹੀ ਹੈ, ਚੈਨ ਵੀ ਸਹੀ ਹੈ। ਇਹਦਾ ਇੰਜਨ ਖੋਲਣ ਦੀ ਕੋਈ ਲੋੜ ਨਹੀਂ ਹੈ ਜੀ। ਪ੍ਰੋਬਲਮ ਆਪਾਂ ਲੱਭ ਲਈ ਹੈ ਜੀ ਇਹਦੀ। ਤੇ ਹੁਣ ਤੁਹਾਨੂੰ ਸਟਾਰਟ ਕਰਕੇ ਚੈੱਕ ਕਰਵਾਉਨੇ ਆ ਤੇ ਨਾਲੇ ਦੱਸਦੇ ਆ ਕੀ ਫਾਲਟ ਨਿਕਲਿਆ ਇਹ 'ਚ ਜੀ। ਫਾਈਨਲੀ ਟਾਪਾ ਸੈਂਪਲ ਕਰਤਾ ਜੀ ਆਪਾਂ ਨੇ, ਵੀਡੀਓ ਤੁਸੀਂ ਦੇਖ ਹੀ ਲਿਆ ਹਨਾ। ਇੱਧਰ ਕੋਈ ਫਾਲਟ ਨਹੀਂ ਨਿਕਲਿਆ। ਲਓ ਤੁਹਾਨੂੰ ਸਟਾਰਟ ਕਰਕੇ ਚੈੱਕ ਕਰਵਾਉਨੇ ਆ ਜੀ। ਕਰੋ ਚੈੱਕ। ਹਟ ਗਈ ਆਵਾਜ਼, ਉਧਰੋਂ ਵੀ ਚੈੱਕ ਕਰੋ। ਲਓ ਚੈੱਕ ਕਰ ਸਕਦੇ ਹੋ ਨਾ, ਬਿਲਕੁਲ ਸਾਇਲੈਂਟ ਹੋ ਚੁੱਕਿਆ ਇੰਜਨ। ਮਤਲਬ ਕੋਈ ਇੰਜਨ ਖੋਲਣ ਦੀ ਲੋੜ ਨਹੀਂ ਪਈ, ਠੀਕ ਹੈ ਜੀ। ਕੋਈ ਕਰੰਟ ਦਾ ਕੰਮ, ਕੋਈ ਕਰੰਟ ਦੇ ਬੈਰਿੰਗ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੈ ਨਾ। ਇੱਧਰ ਤਾਂ ਕੋਈ ਫਾਲਟ ਨਹੀਂ ਸੀ। ਆਜੋ ਤੁਹਾਨੂੰ ਫਾਲਟ ਦੱਸੀਏ ਕਾਹਦੇ 'ਚ ਫਾਲਟ ਸੀਗਾ ਜੀ। ਇਹ ਚੈੱਕ ਕਰ ਸਕਦੇ ਹੋ। ਇਹਦੇ 'ਚ ਇਹ ਰਿਲੇ ਲੱਗੀ ਵੀ ਹੁੰਦੀ ਹੈ, ਇਹਨੂੰ ਘੁੱਗੀ ਵੀ ਕਹਿ ਦਿੰਦੇ ਆਪਾਂ, ਜਿਹੜੀ ਇਹ ਸਲਫ ਵਾਲੀ ਹੁੰਦੀ ਹੈ। ਇਹ ਵਿੱਚੋਂ ਅਰਥ ਹੋ ਗਈ ਜਦੋਂ ਮੋਟਰਸਾਈਕਲ ਆਪਾਂ ਸਲਫ ਨਾਲ ਸਟਾਰਟ ਕਰਦੇ ਸੀਗੇ ਹੈ ਨਾ, ਤਾਂ ਇਹ ਕਰੰਟ ਮਤਲਬ ਦਈ ਹੋ ਜਾਂਦੀ ਸੀਗੀ ਸਲਫ ਨੂੰ, ਜਿਹਦੇ ਕਰਕੇ ਸਲਫ ਵੀ ਘੁੰਮੀ ਜਾਂਦੀ ਸੀਗੀ, 92 ਵੀ ਘੁੰਮੀ ਜਾਂਦਾ ਸੀਗਾ, ਸਾਰੀਆਂ ਗਰਾਰੀਆਂ ਘੁੰਮੀ ਜਾਂਦੀ ਸੀਗੀਆਂ। ਤਾਂ ਕਰਕੇ ਜਿਹੜੀ ਉਹ ਆਵਾਜ਼ ਆਉਂਦੀ ਸੀ ਉਹ ਇਹਦੇ ਕਰਕੇ ਪੈਦਾ ਹੁੰਦੀ ਸੀਗੀ। ਲਓ ਜੀ, ਆਪਾਂ ਚੇਂਜ ਕਰਤੀ, ਨਵੀਂ ਲਾਤੀ ਹੈ। ਚੈੱਕ ਕਰ ਸਕਦੇ ਤੁਸੀਂ ਹੈ ਨਾ। ਦੁਬਾਰਾ ਵੀ ਤੁਹਾਨੂੰ ਸਟਾਰਟ ਕਰਕੇ ਚੈੱਕ ਕਰਵਾਉਣੇ। ਲਓ ਜੀ, ਕਰੋ ਚੈੱਕ। ਠੀਕ ਹੈ ਜੀ, ਡਨ। ਵੀਡੀਓ ਬਣਾਉਣ ਦਾ ਮਕਸਦ ਹੁੰਦਾ ਜੀ ਹੈ ਨਾ ਕਿ ਜੋ ਸੱਚ ਹੈ ਉਹ ਦਿਖਾਇਆ ਜਾਵੇ ਤੇ ਅਗਲੇ ਦਾ ਵੱਧ ਤੋਂ ਵੱਧ ਫਾਇਦਾ ਹੋ ਜਾਵੇ। ਠੀਕ ਹੈ ਜੀ। ਵੀਡੀਓ ਦੇਖਣ ਵਾਸਤੇ ਥੈਂਕ ਯੂ ਵੈਰੀ ਮਚ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ।